ਜਗਿਆਸੂ ਤੋਂ ਲੈ ਕੇ ਸਾਨੂੰ ਨੀਚ ਤੋਂ ਨੀਚ, ਅਧਮ ਤੋਂ ਅਧਮ ਜੀਵ ਤੋਂ ਲੈ ਕਰਕੇ ਬ੍ਰਹਮ ਗਿਆਨ ਤੱਕ ਦਾ ਉਪਦੇਸ਼ ਹੈ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਇਹ ਉਪਦੇਸ਼ ਜਿਵੇਂ ਜੋਗੀ ਸੰਤੋਖਾ ਰਿਖੀ ਨਿਕਲਿਆ, ਜੁਗਾਂ ਦਾ ਬੈਠਾ ਹੋਇਆ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਕਦੋਂ ਗੁਰੂ ਨਾਨਕ ਦੀ ਗੱਦੀ ਹੋਵੇਗੀ ਕਲਯੁਗ ਦੇ ਵਿੱਚ, ਉਹਨਾਂ ਦੁਆਰਾ ਮੈਨੂੰ ਮੁਕਤੀ ਪ੍ਰਾਪਤ ਹੋਵੇਗੀ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਅਕਾਲ ਯੁਗ ਦੇ ਅੰਦਰ ਸਾਡੇ 'ਤੇ ਕਿਰਪਾ ਹੋਈ ਹੈ ਭਾਈ, ਆਓ ਲਾਭ ਲਈਏ ਮਨੁੱਖਾ ਜਨਮ ਹੈ। ਮੁਕਤ ਜੁਗਤ ਦਰ ਖੋਲਿਆ ਤਨ ਗੁਰੂ ਨਾਨਕ ਨੇ, ਮੁਕਤ ਜੁਗਤ ਦਰ ਖੋਲਿਆ ਤਨ ਗੁਰੂ ਨਾਨਕ ਨੇ, ਤਨ ਗੁਰੂ ਨਾਨਕ ਨੇ, ਮੁਕਤੀ ਦਾ ਦਰ ਖੋਲਿਆ ਧੰਨ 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 ਗੁਰੂ ਨਾਨਕ ਨੇ, ਮੁਕਤੀ ਦਾ ਦਰ ਗੁਰੂ ਨਾਨਕ ਨੇ, ਧੰਨ ਗੁਰੂ ਨਾਨਕ ਨੇ, ਧੰਨ ਗੁਰੂ ਨਾਨਕ ਨੇ, ਮੁਕਤੀ ਦਾ ਦਰ ਖੋਲਿਆ ਧੰਨ ਗੁਰੂ ਨਾਨਕ ਨੇ, ਗੁਰੂ ਨਾਨਕ ਨੇ, ਪਿਛਲੇ ਜਨਮਾਂ ਦੇ ਵਿੱਚ ਕੋਈ ਮੁਕਤੇ ਨਹੀਂ ਸੀ ਹੁੰਦਾ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਜਾਂ ਅਵਤਾਰ ਲੋਕਾਂ ਨੇ ਕੋਈ ਮੁਕਤੀ ਨਹੀਂ ਪ੍ਰਦਾਨ ਕੀਤੀ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਪਰੰਤੂ ਅਕਾਲ ਯੁਗ ਦੇ ਵਿੱਚ ਤਾਂ ਸਾਧ ਸੰਗਤ ਗੋਰਾਂ ਨੇ ਦਰਵਾਜ਼ਾ ਹੀ ਖੋਲਤਾ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਮੁਕਤ ਤਾਂ ਉਦੋਂ ਵੀ ਹੁੰਦੇ ਸੀ ਭਾਈ, ਹੁਣ ਸਤਿਗੁਰਾਂ ਨੇ ਐਸੀ ਰਹਿਮਤ ਕਰ ਦਿੱਤੀ ਆ, ਕਲਯੁਗ ਉਧਾਰਿਆ ਗੁਰਦੇਵ, ਸਾਰੇ ਕਲਯੁਗ ਦਾ ਹੀ ਉਧਾਰ ਕਰ ਦਿੱਤਾ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਇੱਕ ਜਹਾਜ਼ ਹੀ ਬਣਾ ਦਿੱਤਾ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਇੱਕ ਜਹਾਜ਼ ਹੀ ਬਣਾ ਦਿੱਤਾ। ਅਰਜਨ ਪੁੱਛਦਾ ਹੈ ਕ੍ਰਿਸ਼ਨ ਭਗਵਾਨ ਦੁਆਪਰ ਦੇ ਅਵਤਾਰ ਮਹਾਰਾਜ ਜੀ ਕਿ ਕਿਸ ਤਰ੍ਹਾਂ ਮੁਕਤ ਹੋਣਗੇ ਕਲਯੁਗ ਜੀ ਵੀ ਕਿਸ ਤਰ੍ਹਾਂ ਮੁਕਤ ਹੋਣਗੇ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਤੇ ਦੁਆਪਰ ਯੁਗ ਦੇ ਭਗਵਾਨ ਸ੍ਰੀ ਕ੍ਰਿਸ਼ਨ ਜੀ ਅਰਜਨ ਨੂੰ ਦੱਸਦੇ ਨੇ, ਹੇ ਅਰਜਨ, ਤੇਰੇ ਨਾਮ ਕਰਕੇ ਇੱਕ ਐਸੇ ਪੰਜਵੇਂ ਸਰੂਪ ਦੇ ਵਿੱਚ ਇੱਕ ਐਸਾ ਜਹਾਜ਼ ਬਣਾਉਣਗੇ, ਐਸਾ ਜਹਾਜ਼ ਬਣਾਉਣਗੇ ਕਲਯੁਗੀ ਜੀਵਾਂ ਦੇ ਉਧਾਰ ਵਾਸਤੇ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਉਹ ਕੀ ਹੈ? ਧੰਨ ਕਹੋ ਗੁਰੂ ਅਰਜਨ ਕੋ ਜਿਨ ਨਾਮ ਦਾ ਜੋੜ ਦਿਖਾਇਓ ਖਜ਼ਾਨਾ, ਰਾਗਨ ਹੀ ਰਾਗਨ ਮੈਂ ਸ਼ਬਦ ਬਣਾਏ ਕਿ ਗ੍ਰੰਥ ਕੀਆ ਹੈ ਸੋ ਸਮੇਰ ਸਮਾਨਾ। ਇੱਕ ਦੋ ਚਾਰ ਦਸ ਵੀਹ ਨੀ, ਪੂਰਾਂ ਦੇ ਪੂਰ ਪਾਰ ਲੰਘਣਗੇ। ਬੋਲੋ ਸਤਨਾਮ ਸ੍ਰੀ ਵਾਹਿਗੁਰੂ। ਆਓ ਭਾਈ, ਸਾਡੇ ਗੁਰਾਂ ਨੇ ਜਹਾਜ਼ ਬਣਾਇਆ ਬਾਈ, ਕਰ ਦੋ ਜਿਨ ਪਾਰ ਲੰਘਣ, ਮੇਰੇ ਗੁਰਾਂ ਨੇ ਜਹਾਜ਼ ਬਣਾਇਆ ਬਾਈ, ਕਰ ਦੋ ਜਿਨ ਪਾਰ ਲੰਘਣਾ,
आज बनाया भाई आज दिन पार लंगना मेरे कुरान जहाज बनाया भाई आज दिन पार लंगना जहाज चारो आज दिन पार लंगना बाबा बाबा वही आज दिन पार लंगना पार बंदे आ, ओ ता चढ़ के जहाजी चले
ਬੰਦਨ ਚੜ ਕੇ ਜਹਾਜ਼ੀ ਚੱਲੇ ਪਾਵਦਲ ਪਾਰ ਬੰਦਿਆ ਉਹ ਤਾਂ ਚੜ ਕੇ ਜਹਾਜ਼ੀ ਚੱਲੇ ਉਹ ਫਿਰ ਪਾਰ ਬੰਦਿਆ ਟਿਕਟ ਨਹੀਂ ਪੱਲੇ ਜਿਨ੍ਹਾਂ ਦੇ ਨਾਮ ਟਿਕਟ ਨਹੀਂ ਪੱਲੇ ਜਿਨ੍ਹਾਂ ਦੇ ਨਾਮ ਟਿਕਟ ਨਹੀਂ ਪੱਲੇ ਜਿਨ੍ਹਾਂ ਦੇ ਨਾਮ ਟਿਕਟ ਨਹੀਂ ਪੱਲੇ ਮਾਰ ਬੰਦਿਆ ਹੋਗੀ ਮਾਰ ਬੰਦਿਆ ਜਮਾਂਦੀ ਮਾਰ ਬੰਦਿਆ ਭੈੜੀ ਮਾਰ ਬੰਦਿਆ ਜਮਾਂਦੀ ਮਾਰ ਬੰਦਿਆ ਵਾਹਿਗੁਰੂ ਨਾਮ ਜਹਾਜ਼ ਹੈ ਚੜ੍ਹੇ ਸੋ ਉਤਰੇ ਪਾਰ ਜੋ ਸ਼ਰਧਾ ਕਰ ਸੇ ਬੰਦੇ ਗੁਰੂ ਪਾਰ ਉਤਾਰਨ ਹਾਰ ਸੋ ਸਾ ਸੰਗਤ ਬਿਨਾਂ ਟਿਕਟ ਤੋਂ ਜਹਾਜ਼ ਵਿੱਚ ਨਹੀਂ ਬੈਠਿਆ ਜਾਂਦਾ ਬੋਲੋ ਸਤਨਾਮ ਸ੍ਰੀ ਵਾਹਿਗੁਰੂ ਸੁਣਿਆ ਸੀ ਵੀ ਕਿੰਨਾ ਸੌਖਾ ਕਰ ਦਿੱਤਾ ਰਸਤਾ ਇਹ ਗੁਰੂ ਜੀ ਨੇ ਇਹ ਮੁਕਤੀ ਦਾ ਦਰ ਹੀ ਖੋਲ ਦਿੱਤਾ ਸਾਨੂੰ ਕਦਰ ਨਹੀਂ ਰਹੀ ਬੋਲੋ ਸਤਨਾਮ ਸ੍ਰੀ ਵਾਹਿਗੁਰੂ ਤੂੰ ਖੁਦ ਇਹ ਨਹੀਂ ਤਰ ਸਕਦਾ ਤੂੰ ਆਪਣੇ ਪਰਿਵਾਰ ਨੂੰ ਵੀ ਤਾਰ ਸਕਦਾ ਹੈ ਇੱਥੋਂ ਤੱਕ ਤੂੰ ਆਪਣੀ ਕੁਲਾਂ ਨੂੰ ਵੀ ਤਾਰ ਸਕਦਾ ਬੋਲੋ ਸਤਨਾਮ ਸ੍ਰੀ ਵਾਹਿਗੁਰੂ